ਇਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਆਹ ਇਹਨਾਂ ਦੇ ਬੱਚੇ ਆ, ਅਗਲਾ ਦੇਖ ਲਓ ਤੁਹਾਡਾ ਹੀ ਆ ਇਹ। ਉਹ ਕਾਲੇ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਅਤੇ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਹੋਣਾ, ਅਤੇ ਬਟੇਰਾਂ ਦੇ ਚੁੱਚੇ ਨਿਕਲ ਗਏ ਸੀਗੇ ਛੋਟੇ ਛੋਟੇ, ਅਤੇ ਅੱਜ ਆਪਾਂ ਉਹਨਾਂ ਨੂੰ ਇਨਕੂਬੇਟਰ 'ਚ ਕੱਢ ਕੇ ਅਤੇ ਦਾਣਾ ਪਾਣੀ ਦਿੰਦੇ ਹਾਂ, ਅਤੇ ਦੇਖਦੇ ਨਾਲੇ ਕਿੰਨੇ ਕੁ ਨਿਕਲ ਗਏ। ਇਹਨਾਂ ਵਾਸਤੇ ਹੁਣ ਅਲੱਗ ਪਿੰਜਰਾ ਲੈ ਕੇ ਆਊਂਗਾ ਜਾਂ ਥੋੜ੍ਹੇ ਜਿਹੇ ਬੜੇ ਹੋ ਜੂਗੇ। ਫਿਲਹਾਲ ਤਾਂ ਮੈਂ ਇਹਨਾਂ ਨੂੰ ਹੁਣ ਇੱਕ ਗੱਤੇ ਦੀ ਪੇਟੀ 'ਚ ਰੱਖ ਦੇਣਾ, ਉਹਦੇ ਵਿੱਚ ਦਾਣਾ ਦੂਣਾ ਸਾਰਾ ਕੁਛ ਪਾਈ ਜਾਊਂਗੇ। ਇਹ ਤਕਰੀਬਨ 1, 2, 3, 4, 5, 6, 7, 8, 9, 10 ਬੱਚੇ ਨਿਕਲ ਗਏ। ਆਹ 3 ਗਾ ਅੰਡੇ ਆ, ਅਤੇ ਇੱਕ ਆਹ ਨਿਕਲ ਰਿਹਾ, ਇੱਕ ਸ਼ਾਇਦ ਆਹ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਹੋਣਾ, ਇਹ ਨਾ ਅੜਿਆ ਹੋਇਆ, ਇਹਨੂੰ ਮੈਂ ਦੇਖਦਾ ਪੱਟ ਕੇ ਜੇ ਨਿਕਲ ਗਏ, ਨਹੀਂ ਤਾਂ ਨਾ ਇਹਦੇ ਵਿੱਚ ਮਰ ਜਾਣਾ, ਇਹ ਨਾ ਚਿਪਕ ਗਿਆ ਇਹ। ਚਲੋ ਪਹਿਲਾਂ ਉਹਨਾਂ ਨੂੰ ਦਾਣਾ ਪਾਣੀ ਦਿੰਦੇ ਹਾਂ, ਛੱਡਦੇ ਹਾਂ, ਬਿਲਕੁਲ ਛੋਟੇ ਛੋਟੇ ਜਿਹੇ ਹਨ, ਹੈ ਨਾ ਨੂਰ? ਹਾਂ, ਇਹ ਨਾ ਮਾੜੀ ਜਗ੍ਹਾ 'ਚ ਲੁਕ ਜਾਂਦੇ ਆ ਇਹ। ਕੱਲ੍ਹ ਨਾ ਮੈਂ ਸੁਬਹਾ ਜਦੋਂ ਆ ਕੇ ਦੇਖੇ ਸੀ, ਹੈ ਨਾ, ਆਹ ਥੋੜ੍ਹੀ ਜਿਹੀ ਖੱਡ ਆ ਨਾ, ਇੱਥੇ ਨੂੰ ਹਵਾ ਵਾਸਤੇ ਰੱਖਿਆ ਵਾ, ਇਹਦੇ ਵਿੱਚੋਂ ਨਿਕਲ ਗਏ ਸੀਗੇ ਸੁਬਹਾ। ਲਿਆ ਮੈਂ ਚੱਕਾਂ ਇਹਨਾਂ ਨੂੰ ਹੁਣ, ਇਹ ਨਾ ਡਰਦੇ ਬਹੁਤ ਆ। ਹੁਣ ਤਾਂ ਪੂਰੇ ਚਕਾਨ ਹੋ ਗਏ। ਚਲੋ ਇਹਨਾਂ ਨੂੰ ਹੁਣ ਰੱਖਦੇ ਹਾਂ ਅਤੇ ਪਾਉਂਦੇ ਇਹਨਾਂ ਨੂੰ ਪਾਣੀ ਪੂਣੀ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਆਹ ਇਹਨਾਂ ਦੇ ਬੱਚੇ ਆ, ਅਗਲਾ ਦੇਖ ਲਓ ਤੁਹਾਡਾ ਹੀ ਆ ਇਹ। ਆਲੀ ਪੇਟੀ 'ਚ ਦੇਖਦਾ ਜੇ ਟੱਬਰਾ ਤਾਂ ਆ ਹੀ ਜਾਣਾ ਇਹਨਾਂ ਨੇ ਫੈਕਟਰੀ ਹੈ ਨਾ, ਆਹਨਾ ਉਹਦੇ ਟੇਪਾਂ ਲਾਉਣੀਆਂ ਪੈਣੀਆਂ, ਇਹ ਤਾਂ ਮਾੜੀ ਮਾੜੀ ਖੱਡ 'ਚੋਂ ਲੰਘ ਜਾਂਦੇ ਆ, ਪਰ ਇਹ ਛੋਟੀਆਂ ਖੱਡਾਂ ਆ, ਸ਼ਾਇਦ ਨਾ ਹੀ ਲੰਘੇ, ਹੈ ਨਾ। ਇਹਨਾਂ ਦਾਣਾ ਵੀ ਸੁੱਟ ਦਿੰਦਾ,
ਖਾਈ ਜਾਵਾਂਗੇ। ਚਲੋ ਚੂਚੇ ਤਾਂ ਹੈਗੇ ਆ, ਹਾਲੇ ਲੱਗ ਵਿੱਚੋਂ ਨਿਕਲਦਾ ਹੈ ਨਾ, ਕੋਸ਼ਿਸ਼ ਕਰਦੇ ਆ ਇਹਦੇ ਵਿੱਚ ਨੂੰ ਖੱਡਾ, ਪਰ ਨਿਕਲ ਨਹੀਂ ਹੋਣਾ ਇਹਨਾਂ 'ਤੇ ਜ਼ਿਆਦਾ ਵਰੀਕ ਦਾਣਾ ਪਾਸਾ ਕਰ ਦਿੰਦੇ ਹਾਂ। ਅਤੇ ਹੁਣ ਤਾਂ ਆਪਾਂ ਇੱਦਾਂ ਰੱਖ ਦਿੰਦੇ ਹਾਂ ਕਿਉਂਕਿ ਟੈਂਪਰੇਚਰ ਹਾਲੇ ਸਹੀ ਆ, 30 ਅਤੇ ਉੱਪਰੇ ਆ, ਅਤੇ ਰਾਤੀ ਫਿਰ ਆਪਾਂ ਇਹਨੂੰ ਹੀਟਰ ਦੇ ਕੋਲ ਰੱਖ ਦਾਂਗੇ। ਅਤੇ ਹੁਣ ਇਹਨਾਂ ਨੂੰ ਪਾਣੀ ਪਾ ਦੇਵਾਂ, ਪਾਣੀ ਤਾਂ ਨਾ ਹਲੇ ਮੈਂ ਨਿਪਲ ਜਿਹੀ ਭਰ ਕੇ ਰੱਖਤਾ, ਅਤੇ ਮੈਂ ਡੱਬਾ ਉੱਧਰ ਤੋਂ ਲੈ ਕੇ ਆਉਣਾ ਦੂਜੇ ਪਾਸ ਚੱਕ ਕੇ, ਫਿਰ ਉਹ ਲਾ ਦਾਂਗੇ। ਹਲੇ ਆ ਇਹ ਦੇਖਦੇ ਹਲੇ ਪੀਲ ਪਏ, ਇਹ ਦਾਣਾ ਮੈਂ ਰੱਖਤਾ, ਖਾਣ ਵੀ ਲੱਗ ਗਿਆ ਨਾ, ਇਹਦਾ ਨਿਕਲ ਨਹੀਂ ਸਾਰੇ, ਇਹ ਹੋਵੇ ਚੂਚੇ ਦੂਜੇ ਚੂਚੇ ਆਪਣੇ, ਇਹਦਾ ਨਿਕਲ ਨਹੀਂ ਸਾਰੇ ਖਾਣ ਲੱਗ। ਅਤੇ ਬਾਕੀ ਹੁਣ ਇਹਨਾਂ ਦਾ ਪਾਣੀ ਦਾ ਮੈਂ ਲੈ ਕੇ ਡੱਬਾ ਦੂਜਾ ਵੱਡੇ ਵਾਲਾ ਉਹ ਰੱਖਦਾ, ਅਤੇ ਟੈਂਪਰੇਚਰ ਤਾਂ ਹਲੇ ਲੋੜ ਨਹੀਂ ਹੈਗੀ, ਟੈਂਪਰੇਚਰ ਸਹੀ ਆ, ਅਤੇ ਸ਼ਾਮੀ ਫਿਰ ਦੇਖ ਲਾਂਗੇ ਵੀ ਇਹਨਾਂ ਨੂੰ ਹੀਟਰ ਕੋਲ ਰੱਖਣਾ ਪੈਣਾ। ਹੁਣ ਤਾਂ ਇਹਨਾਂ ਦਾ ਵੀ ਤਕਰੀਬਨ 10 ਦਿਨ ਜਿੱਦਾਂ ਮੁਰਗੀਆਂ ਦੇ ਚੂਚਿਆਂ ਦਾ ਸਿਸਟਮ ਉੱਦਾਂ ਹੀ ਇਹਨਾਂ ਦਾ ਸਿਸਟਮ ਹੈ। ਅਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਧੰਨਵਾਦ ਜੀ।